और देखिए चलते चलते हम लुधियाना शहर की डिस्ट्रिक्ट कोर्ट में पहुंच गए हैं। कल को यहाँ चुनाव है। ये हमारा चैनल सब्सक्राइब कर दीजिए। हम वो दिखाते हैं जो कोई नहीं दिखाता। हम असलियत दिखाते हैं हिंदुस्तान की। 75 साल हो चले हैं, कुछ नहीं बदला। वही सब नीचे से ऊपर तक सब एक जैसे हैं। जहाँ पर शुरुआत नीचे से होती है, जो ऊपर से होती है, ऊपर से नीचे आते हैं, नीचे से ऊपर जाती है। सोच नहीं बदली, समाज नहीं बदला। अगर यही हालात रहे तो आने वाला समय है, मेरा ख्याल है, हमारे जो न्यू जनरेशन है उसके लिए बहुत ही अंधकार में आ और भयभीत करने वाला होगा। तो देखिए जहाँ पर ये चुनाव है, एलीट क्लास है, जो एडवोकेट होते हैं, पढ़े लिखे लोग होते हैं, लोग उनसे कानूनी सलाह लेने के लिए आते हैं। घर में झगड़ा होता है, मैरिज डिस्प्यूट होता है, लैंड डिस्प्यूट होता है, कोई भी झगड़ा हो तो वो कहते हैं वकील के पास चलो, यही न्याय देते हैं। और ये न्याय अधिकारी जहाँ पर हैं और जो न्याय के काउंसलर हैं, जो सलाह देते हैं कि ऐसे नहीं ऐसे करो, आज उन्हीं लोगों से मिलने के लिए आएँ। कोई मिलेगा तो ज़रूर पूछ लेंगे, क्योंकि आधा घंटा हम जहाँ पर हैं उसके बाद हम जहाँ से चले जाएंगे। और देखिए उनके सपोर्टर जो हैं, अभी इधर लगा दो, मेरी तरफ मत लगाओ, आप दुनिया की तरफ लगाओ, बस चलते रहना, बंद नहीं करना। और देखिए सपोर्टर आने शुरू हो चुके हैं, गले में जो है टैग भी डाली है इन्होंने। ये जो जितने भी कैंडिडेट हैं, जहाँ पर सेक्रेटरी के लिए, फाइनेंस सेक्रेटरी के लिए, प्रेसिडेंट के लिए, वाइस प्रेसिडेंट के लिए, और ऐसे टेबल लग जाएंगे। और जहाँ पर ये जो वोटर हैं, वो जहाँ पर अपने वोट का नंबर जहाँ से इनसे पूछेंगे, फिर वोट डालने के लिए जाएंगे। तो देखिए जहाँ पे यहाँ क्या हो रहा है, इधर लगा है, की गल हो रही है, तो की गल है, तो मैं पूछ रहा मैं भी कद वास्ते आई। अच्छा, मैं तो अंदरों तरीक तो आया जी। कड़ी तरीक, कल दी तरीक है थोड़ी? मेरी मैं किसी अपनी माइनिंग दी। अच्छा, माइनिंग दी, अरे तार उत्ता दी। हां, अरे इतनी गड्डी दी। हां, की तरीक, कड़ी तरीक पई है? हुन 23 तरीक पई है, 23 ऐसे महीने दी। अच्छा अच्छा, हां जी, चलो अगे चलदे हैं। चलो इधर उधर लगाता रहा कर, बस है। कैमरा बंद नहीं होना चाहिए। कट टोटे ना हम ज्यादा। और ये ठंड का समय है, ठंड के समय में हम भी निकल पड़े हैं जहाँ पर ठंडी का मौसम है। चलो उधर चलते हैं, पहले जो चुनाव अधिकारी हैं उनसे पूछ लेते हैं क्या करेंगे आज, कल को क्या करेंगे। कोई चुनाव अधिकारी नहीं जहाँ पर, सब बंद है, सब बंद है। अभी तैयारियाँ चल रही होंगी, कहीं और गए होंगे वो भी। चलो आगे चलते हैं, चलते हैं यार, चलते का नाम गाड़ी है यार, रुक गए तो ख़त्म। झटपटा ही जिंदगी है, झटपटा ही जिंदगी है। तुम्हारे को कोई प्रॉब्लम है लगा दे इधर भी जरा। जे हैं लिस्ट लगी हुई, किस किसके नाम है, जिन्होंने पैसे दिए थे उनके नाम है, जिन्होंने फीस नहीं दी। अब की बार कोरोना में, अब की बार बहुत सारे लोगों का, वकीलों का कारोबार भी कम चला है, तो कई लोगों ने फीस भी नहीं भरी। तो जिन्होंने फीस नहीं भरी उनका नाम जहाँ पर नहीं होगा। वैसे तो कहते थे कि हम 5,000 रुपये देंगे कोविड-19 में, जो वकील हैं जिनका खर्चा नहीं चल रहा। लेकिन भैया जिनके पास पैसे नहीं थे, कम से कम उनको वोट डालने का अधिकार दे देते। अब की बार कहते पैसे पहले दो, बाद में वोट डालने का अधिकार देंगे। इन्होंने जिन्होंने पैसे नहीं दिए उसका वोट का अधिकार भी छीन लिया, पहले पैसा फिर बाद में काम। ये वकीलों की एसोसिएशन है जो वकीलों के सुधार के लिए, वकीलों से पैसे लेकर वकीलों के सुधार करती है। इधर भी लगा दे, ये सब ये लगे हुए हैं पैम्पलेट वगैरह उधर लगे हुए हैं, सभी कहीं लगा दो, उधर भी लगा दे जो सब लगे हुए हैं। ये देखो ये सभी ने अपना अपना नाम वगैरह लगा कर इधर सभी दिखा दिए, नोट्स बोर्ड लगे हुए हैं जहाँ पर। ऐसे होता है भैया कचहरी में, बच्चों कचहरी में जब आओगे, पहले तो जहाँ आना अच्छा नहीं है, जब आ भी गए तो जहाँ पर ऐसे लगे होते हैं बोर्ड वगैरह। चलो आगे चलते हैं, ये चाय के कंटीन है जहाँ, और इधर ये थोड़ा सा बाथरूम भी थोड़ा साथ ही है।
चलो आगे चलते हैं। कोई मिल गया तो ठीक है भैया, नहीं तो लोगों से पूछ के चले जाएंगे जी क्या हो रहा है जहाँ पर, कुछ बदलेगा या नहीं बदलेगा। हंस लो, हंसने का मौका है यार। है नहीं आज चला गया, और चलिए देखते हैं यार, कोई तो मिलेगा ही, कोई आएगा, कोई आएगा। और जी क्या हाल चाल है पप्पी साहब, और तू सुनाओ में चल रहे इलेक्शन अजकल दूर, तुम भी अच्छी रेस्ट कर रहे हो हैं? नहीं बस अपन दो मिनट जो अपने इलेक्शन है, अपन सारे सूझवान है, एलीट परसन इंटलैक्चुअल परसन है, जगह जगह लिख के लाई जाते बार बार, मैं वोट दो मैं वोट दो। मैं तो कहना भी एक बार ना बंदे समझदार ने, अपन जिदा पोलीटिकल पार्टी होंगी ना उदा करने का कोई फायदा नहीं है। तुम क्या कहना चाहते हो? देखो जित तक अज तक भी किसी ने कोई ज़्यादा बार बारे सोचा नहीं, ठीक है ना, हर बंदा अपना फायदा सोचता, जिहड़ा भी कैंडीडेट आ जाता अपना फायदा सोचता करी जाता। पिछले टर्म के विच भी देख लो कि प्रोग्रेस हुई, बैटरमेंट लोग अपने वकील कम्यूनिटी की किने सोची। इस करके सिर्फ देखो सारे तो बड़ा मसला जोड़ा उधरली बिल्डिंग के अटैच कर किसी ने अज तक कोई एफर्ट नहीं की। बिल्कुल जबकि इनकनवीनियंस पैदा होंगी जो इधरों छेवीं मंजिल तो थले अठवीं मंजिल तो आओ, उधरों फिर छेवीं मंजिल तो उधर जाओ, कि औखा होंगे। नंबर दो, सफाई का कोई प्रबंध नहीं, वाशरूम च जाने दिल नहीं करता, बच्चे वाशरूम के शीशे टुटे पे आ, लेडीज़ जड़िया एडवोकेट्स आ उन्होंने कि माड़ा लगता। यानी फिर आप वोटा ही पाने है जाने के सिर्फ वोटा असी एक फॉरमैलिटी से कर रहे हैं। वो इदा के कैंडीडेट न चुनो जिहड़ा बंदा बहुत ज़्यादा बार लई टाइम दवे, उस बंदा अपने आप तो यानी कि काम तो परे होके बार नू प्रेफर करे, बस इन्नी मेरी तो थोड़ी गल तो सही गल है। सानू जिन्ना नहीं मसली सानू देखना चाहिए भी जिहड़ा बंदा डिजर्व करता है वा, सारे बंदे जाइए असी उन्होंने कही भाई तू इस बार खड़ जा ना कि इदा का करन तो वधिया जाने जिहड़ा करता है वा जिहड़ा अपना वैलफेयर लई सोचता वकीलों के। हुण तो कई बार तो यह देखना चाहता भी पोलीटिकल पार्टियां का आशीर्वाद होगा तो वह बंदा जितूगा, बस बस एक गल खत्म करते हो तुम जाने कि पोलिटिक्स ही जान चलती है। चलिए आगे चलते हैं। बाय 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 बाय, लंच टाइम हो गया भैया। अभी तो लगा दे फोटो की तरफ सारे वोट लाइए। ये पिछवाड़ा है भैया, एक हमारी कचहरी है जो कोर्ट है इसका पछवाड़ा है। ये सभी महान पुरुष जो हैं, महान आत्माएं जो हैं, ये चुनाव लड़ रही हैं, सभी दिखा दे जितने भी महापुरुष हैं जी, ये कहते हैं कि हम सुधार करेंगे इस कोर्ट का, और जो बॉर्डर भी नीचे बैठे हैं। चलो आगे आ जाओ, वो भी लगा दो इधर से दिखा दो। जैसे पहले होता था ना हाथी घोड़े की फ़ोटो डाली जाती थी, बार बार गांव वालों को जाके बताया जाता था भैया घोड़े पर वोट डाली है, लैंप पर वोट डाली है, साइकिल पर वोट डाली है। हमारे पढ़े लिखे लोगों को भी बार बार दिखानी पड़ती है फ़ोटो, अरे भैया मेरे को वोट डालना है, अरे भैया मेरे को वोट डालना है, ये देखो वोट डाल लो, सब ने लगा दिए हैं, बार बार देखो हज़ार बार देखो, ये देखने की चीज़ है। जैसा महापुरुष हैं जितने भी हैं यहाँ, और चार प्रेजिडेंट खड़े हैं, एक जीतेगा तीन बेड़ियाँ गिरेंगी, तीन बेड़ियाँ जो हैं पानी में डूब जाएंगी। चलो आगे चलते हैं, चलने दो चलने दो चलने दो, चलती का नाम गाड़ी है, दिखा दे उधर भी दिखा दे। और देखिए ये टेबल भी लग चुके हैं यहाँ पे, वो अपनी अपनी जगह यानी कि ये कब्जा कर रहे हैं, यानी कि कहने का मतलब है कि दूसरा कैंडिडेट ना आ जाए उससे पहले हम एंट्रेंस पर अपना यानी कि कब्जा जमा लें। चलो आगे आओ, ये लगाता रहे इनके इनके ऊपर लगाता रहे ये एडवोकेट के।
ਇਧਰ ਵੀ ਲਗਾ ਦੇਂਗੇ ਇਨਕੇ ਵੀ ਸਭ ਲਗਾ ਦੇਂਗੇ ਦੇਖੋ ਤੁਹਾਡੀ ਐਡਵਰਟਾਈਜ਼ਮੈਂਟ ਕਰੀ ਜਾ ਰਹੇ ਹਾਂ ਅਸੀਂ ਦੇਖੋ ਮੈਂ ਘੁਮਾ ਦੇ ਯਾਰ ਕੋਈ ਗੱਲ ਨਹੀਂ ਆ ਜਾ ਚਾਹ ਪੀਂਦੀ ਆ ਜਾਓ ਨਮਸਕਾਰ ਜੀ ਕੀ ਹਾਲ ਚਾਲ ਹੈ ਆਹ ਬਾਥਰੂਮ ਵਿੱਚ ਇੰਨੀ ਸਮੈਲ ਆਉਂਦੀ ਹੈ ਕੋਈ ਠੀਕ ਕਰੂ ਪ੍ਰਧਾਨ ਆ ਕੇ ਨਹੀਂ ਕਰੂਗਾ ਹੋਊਗਾ ਜ਼ਰੂਰ ਹੋਏਗਾ ਹੋਊਗਾ ਬੀ ਪੋਜ਼ਿਟਿਵ ਕੋਈ ਕਿਹਾ ਆਪਾਂ ਸੋਚਦੇ ਆ ਰਹੇ ਹਾਂ 75 ਸਾਲ ਹੋ ਗਏ ਕੋਈ ਨਹੀਂ ਹੋਊਗਾ ਸਭ ਕੁਝ ਹੋਏਗਾ ਸਾਡੇ ਪ੍ਰਧਾਨ ਸਾਹਿਬ ਜਿਹੜੇ ਨਵੇਂ ਅਸੀਂ ਇਲੈਕਟ ਕਰਾਂਗੇ ਉਹ ਕਰਨਗੇ ਸਭ ਕੁਝ ਕਰਨਗੇ ਚਲ ਦੇਖੇ ਸੱਤ ਬਚਨ ਹੋਏ 75 ਸਾਲ ਹੋ ਗਏ ਨੇ ਸੱਤ ਬਚਨ ਹੋਵੇ ਸਾਡੇ ਬਾਥਰੂਮ ਵੀ ਸੁਧਰ ਜਾਣ ਤਾਂ ਸਭ ਤੋਂ ਵੱਡੀ ਸਭ ਤੋਂ ਪੋਜ਼ਿਟਿਵ ਸਰ ਸਾਡਾ ਸਭ ਕੁਝ ਸੁਧਰਿਆ ਹੋਇਆ ਚਲੋ ਠੀਕ ਸਾਨੂੰ ਕੋਈ ਸ਼ਿਕਾਇਤ ਨਹੀਂ ਕਿਸੇ ਨਾਲ ਚਲੋ ਉਹ ਤਾਂ ਗੱਲ ਤਾਂ ਬਾਬਾ ਨਾਨਕ ਨੇ ਸ਼ਿਕਾਇਤ ਕਰਨ ਦੀ ਲੋੜ ਸਾਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਕੋਈ ਸ਼ਿਕਾਇਤ ਨਹੀਂ ਸਭ ਕੁਝ ਆਲ ਵੈਲ ਵੈਲ ਹੋਰ ਸਰ ਆ ਜੋ ਚਾਹ ਪੀਂਦੇ ਨਹੀਂ ਫਿਰ ਆਵਾਂਗੇ ਮਨ ਤਾਂ ਕਿਉਂ ਵਕੀਲ ਸਾਹਿਬ ਨੇ ਜੈਸ ਪੱਪੀ ਸਾਹਿਬ ਨੇ ਕਹਿੰਦਾ ਸੀ ਬਾਥਰੂਮ ਦੇ ਸ਼ੀਸ਼ੇ ਟੁੱਟੇ ਹੈਗੇ ਆ ਦਰਵਾਜ਼ੇ ਹੈ ਨਹੀਂ ਸਾਰਾ ਕੁਝ ਆਲ ਵੈਲ ਚਲੋ ਆਲ ਇਜ ਵੈਲ ਥੈਂਕ ਯੂ ਸਰ ਓਕੇ ਔਰ ਮੈਨੂੰ ਕੀ ਹਾਲ ਚਾਲ ਹੈ ਕਾਰੋਬਾਰ ਠੰਡਾ ਹੀ ਹੈ ਠੰਡੀ ਹੋ ਗਈ ਹੈ ਚਲੋ ਕੋਈ ਗੱਲ ਨਹੀਂ ਦੇਖੇ ਬਾਜਵਾ ਜੀ ਬੈਠੇ ਹੈ ਹੈਂ ਬਾਜਵਾ ਜੀ ਐਡਵੋਕੇਟ ਵੀ ਹੈ ਮਿਸੇ ਜਮੀਨ ਕੇ ਐਡਵੋਕੇਟ ਹੈ ਔਰ ਜੇ ਦੇਖੇ ਅੰਮ੍ਰਿਤਸਰ ਕੇ ਰਹਿਣੇ ਵਾਲੇ ਹੈ ਕਿਆ ਹਾਲ ਹੈ ਬਸ ਹਾਲ ਚਾਲ ਪ੍ਰਭੂ ਕੇ ਆਸਰੇ ਯਾਰ ਹਮ ਕੌਣ ਹੋਤੇ ਹਾਲ ਚਾਲ ਬਤਾਨੇ ਵਾਲੇ ਉਹਦੇ ਚਲਦੇ ਚਲਦੇ ਹਮ ਯਹਾਂ ਪਹੁੰਚ ਗਏ ਹਾਂ ਹਮ ਥੋੜ੍ਹਾ ਸਾ ਅਜਿਹੀ ਜਾਣਨੇ ਕੇ ਲਈ ਯਹਾਂ ਆਏ ਥੇ ਕਿ ਇਹ ਜੋ ਚੁਣਾਵ ਹੋ ਰਹੇ ਹੈ ਹਮਾਰੇ ਡਿਸਟ੍ਰਿਕਟ ਕੋਰਟ ਕੇ ਤੋ ਉਸਮੇ ਵਰਿੰਦਰ ਖਾਰਾ ਜੀ ਹੈ ਡਿਸਟ੍ਰਿਕਟ ਸੇ ਵੀ ਵੈਸੇ ਵੀ ਚੁਣਾਵ ਆ ਰਹੇ ਨੇ ਹਮ ਬਾਕੀ ਪੰਜਾਬ ਕੇ ਵੀ ਆ ਰਹੇ ਹੈ ਜੇ ਟ੍ਰਾਈ ਲਈ ਸਮਝ ਲਈਏ ਪਹਿਲੇ ਜੇ ਛੋਟਾ ਯਾਨੀ ਕਿ ਮਿੰਨੀ ਯਾਨੀ ਕਿ ਇਲੈਕਸ਼ਨ ਹੈ ਜਹਾਂ ਪਰ ਹਾਂ ਤੋ ਹੁਣ ਵਰਿੰਦਰ ਖਾਰਾ ਜੀ ਜਿਹੜੇ ਆਪਣੇ ਨਾਲ ਬੈਠੇ ਨੇ ਇਹ ਵੀ 1993 'ਚ ਇਲੈਕਸ਼ਨ ਲੜੇ ਸੀਗੇ ਅਤੇ ਹੁਣ ਤੋਂ 7 ਸਾਲ ਬਾਅਦ ਫਿਰ ਮੈਂ ਇਹ ਨਾ ਕਹੋ ਇਹਨਾਂ ਤੋਂ ਆਪਾਂ ਇਲੈਕਸ਼ਨ ਦੇ ਬਾਰੇ 'ਚ ਪੁੱਛਦੇ ਹਾਂ ਇਹ ਨਾ ਕਹੋ ਵੀ ਇਹ ਵੀ ਲੜੇ ਸੀ ਚਲੋ ਹੁਣ ਤੁਸੀਂ ਦੇਖੋ ਜਿਹੜੀ ਗੱਲ ਰਿਕਾਰਡ ਹੋ ਗਈ ਨਾ ਹੋ ਗਈ ਨਹੀਂ ਹੋਣੀ ਐਡਿਟ ਨਹੀਂ ਹੁੰਦੀ ਸਾਡੀ ਜਿਹੜੀ ਇੱਕ ਵਾਰ ਗੱਲ ਹੋ ਗਈ ਜਨਾਬ ਹੋ ਗਈ ਇੰਨੀ ਗੱਲ ਜਿਹੜੀ ਹੈਗੀ ਆਪਾਂ ਲੋਕਾਂ ਨੂੰ ਲਾਈਵ ਦਿਖਾਉਂਦੇ ਹਾਂ ਵੈਸੇ ਇੱਦਾਂ ਜਰਨਲਿਸਟ ਗੱਲਾਂ ਕਰਦੇ ਹੈਗੇ ਹਾਂ ਤੁਸੀਂ ਦੱਸੋ ਜਿਹੜੇ ਚੁਣਾਵ ਲੜਦੇ ਨੇ ਜਿੰਨੇ ਬੰਦੇ ਇਹ ਆਪਣੇ ਜਿਹੜੇ ਐਡਵੋਕੇਟ ਨੇ ਕੀ ਧਾਰਨਾ ਲੈ ਕੇ ਕੀ ਸੋਚ ਲੈ ਕੇ ਅੱਗੇ ਆਉਂਦੇ ਨੇ ਅਤੇ ਲੋਕਾਂ ਲਈ ਹੁੰਦੇ ਕਿ ਸਾਡੇ ਲਈ ਕੁਝ ਭਲਾ ਕੀਤਾ ਜਾਵੇ ਸਾਡਾ ਵੈਲਫੇਅਰ ਹੋਵੇ ਕੋਵਿਡ-19 ਦੇ ਵਿੱਚ ਕਈ ਵਕੀਲ ਤੜਫਦੇ ਰਹੇ ਕੋਈ ਕਹਿੰਦਾ 5,000 ਦੇ ਦਿਓ ਮੈਨੂੰ ਕਿਉਂਕਿ 8-10 ਸਾਲ ਤੱਕ ਤਾਂ ਬੱਚਿਆਂ ਨੂੰ ਕੋਈ ਕਮਾਈ ਨਹੀਂ ਹੁੰਦੀ ਜਿਹੜਾ ਨਵਾਂ ਐਡਵੋਕੇਟ ਆਉਂਦਾ ਹੈਗਾ ਵਾ ਜਿਹੜੇ 500-400 ਰੁਪਏ 1,000 ਰੁਪਏ ਕਮਾ ਕੇ ਲਿਆਉਂਦੇ ਸੀ ਉਹਨਾਂ ਦੇ ਵੀ ਯਾਨੀ ਕਿ ਬਹੁਤ ਮਾੜੀ ਹਾਲਤ ਹੋ ਗਈ ਸੀਗੀ ਚਲੋ ਹੁਣ ਜਿਹੜੀ ਆਪਣੀ ਐਸੋਸੀਏਸ਼ਨ ਨਾਲ ਚੁਣਾਵ ਜਿੱਤ ਕਰ ਰਹੇ ਨੇ ਤੁਸੀਂ ਤਾਂ ਮੁੜ ਕੇ ਯਾਨੀ ਕਿ ਮੈਂ ਫਿਰ ਕਹਾਂਗਾ ਇਲੈਕਸ਼ਨ ਨਹੀਂ ਲੜੇ ਹੈਗੇ ਅਤੇ ਹੁਣ ਜਿਹੜੇ ਲੜਦੇ ਉਹਨਾਂ ਦੀ ਧਾਰਨਾ ਕੀ ਹੈਗੀ ਹੈ ਤੁਸੀਂ ਆਪ ਦੱਸੋ ਦੇਖੋ ਗੱਲ ਇਹ ਹੈ ਵੀ ਇਲੈਕਸ਼ਨ ਅਲੱਗ ਅਲੱਗ ਐਸੋਸੀਏਸ਼ਨ ਦੇ ਵੀ ਹੁੰਦੇ ਨੇ ਕਿਸੇ ਐਸੋਸੀਏਸ਼ਨ ਦੇ ਸਾਲ ਬਾਅਦ ਹੁੰਦੇ ਨੇ ਕਿਸੇ ਦੇ 3 ਸਾਲ ਬਾਅਦ ਹੁੰਦੇ ਨੇ ਕਿਸੇ ਦੇ 5 ਸਾਲ ਬਾਅਦ ਹੁੰਦੇ ਨੇ ਇਲੈਕਸ਼ਨ ਸਾਡੀਆਂ ਮਤਲਬ MLAs ਦੀਆਂ ਵੀ ਹੁੰਦੀਆਂ ਨੇ MPs ਦੀਆਂ ਵੀ ਹੁੰਦੀਆਂ ਨੇ ਪਰ ਅਫਸੋਸ ਦੀ ਗੱਲ ਇਹ ਹੈ ਵੀ ਕੋਈ ਵੀ ਇਹੋ ਜਿਹੀ ਇਲੈਕਸ਼ਨ ਨਹੀਂ ਹੁੰਦੀ ਵੀ ਜਿਹਦੇ ਵਿੱਚ ਲਗਾਤਾਰ ਲੋਕ ਉਸੇ ਕੈਂਡੀਡੇਟ ਨੂੰ ਆਪਣਾ ਕੈਂਡੀਡੇਟ ਚੁਣੀ ਜਾਣ ਜਾਂ ਆਪਣਾ MLA ਚੁਣੀ ਜਾਣ ਜਾਂ ਆਪਣਾ MP ਚੁਣੀ ਜਾਣ ਜਿਹੜੇ ਇਹੋ ਜਿਹੇ ਸ਼ਖਸ ਹੁੰਦੇ ਨੇ ਜਿਹੜੇ ਚੁਣੇ ਜਾਂਦੇ ਨੇ ਨਾ ਜੀ ਉਹ ਬਹੁਤ ਰੇਅਰ ਹੁੰਦੇ ਨੇ ਬਹੁਤ ਰੇਅਰ ਤੁਹਾਨੂੰ ਇਹੋ ਜਿਹੇ MLA ਮਿਲਣਗੇ ਜਿਹੜੇ 5-5, 6-6 ਵਾਰੀ ਲੋਕਾਂ ਨੇ MLA ਚੁਣੇ ਨੇ ਬਹੁਤ ਰੇਅਰ ਤੁਹਾਨੂੰ MP ਮਿਲਣਗੇ ਜਿਹੜੇ 5-5, 6-6 ਵਾਰੀ MP ਚੁਣੇ ਗਏ ਨੇ
बहुत रेयर तुहानू एसोसीएशन दे प्रेजिडेंट मिलणगे जिहड़े लगातार प्रेजिडेंट चुने जा रहे ने, ये बहुत रेयर हुंदे ने। अदरवाइज हर साल जदों भी वह इलैक्शन हुंदियां ने उन्हां दी टर्म दे मुताबक वह बदले जांदे ने। ਉਹ ਬਦਲੇ ਤਾਂ ਜਾਂਦੇ ਨੇ ਕਿ ਉਹਨਾਂ ਦੇ ਆਪਣੇ ਆਪਣੇ ਏਜੰਡੇ ਹੁੰਦੇ ਨੇ, ਔਰ ਜਿਹੜੇ ਏਜੰਡੇ ਹੁੰਦੇ ਨੇ ਉਹ ਪਰਸਨਲ ਹੁੰਦੇ ਨੇ, ਲੋਕਾਂ ਨਾਲ ਸੰਬੰਧਿਤ ਨਹੀਂ ਹੁੰਦੇ। ਉਹ ਲੋਕਾਂ ਦੀ ਡਿਵੈਲਪਮੈਂਟ ਨਾਲ ਸੰਬੰਧਿਤ ਨਹੀਂ ਹੁੰਦੇ, ਲੋਕਾਂ ਨੂੰ ਅੱਗੇ ਲਿਜਾਣ ਨਾਲ ਸੰਬੰਧਿਤ ਨਹੀਂ ਹੁੰਦੇ, ਲੋਕਾਂ ਨੂੰ ਇਮਾਨਦਾਰੀ ਦੇ ਨਾਲ ਲੀਡ ਕਰਨ ਨਾਲ ਸੰਬੰਧਿਤ ਨਹੀਂ ਹੁੰਦੇ। ਉਹ ਦੇਖੋ ਸਾਡੇ ਕਾਨਸਟੀਟਿਊਸ਼ਨ ਦੇ ਵਿੱਚ ਤਿੰਨ ਵਰਡ ਬਹੁਤ ਵਧੀਆ ਲਿਖੇ ਨੇ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ। ਇੱਕ ਵਰਡ ਲਿਖਿਆ ਉਹਨਾਂ ਨੇ ਸੈਕੂਲਰਿਜ਼ਮ। ਸੈਕੂਲਰਿਜ਼ਮ ਕੀ ਹੈ? ਵੀ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ ਬਰਾਬਰ ਨੇ, ਕੀ ਅਸੀਂ ਸੈਕੂਲਰਿਜ਼ਮ ਦੇ ਮੁਤਾਬਕ ਹਿੰਦੁਸਤਾਨ ਦੇ ਵਿੱਚ ਕੰਮ ਕਰ ਰਹੇ ਹਾਂ? ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ? ਸੈਕੂਲਰਿਜ਼ਮ ਦੇ ਮੁਤਾਬਕ ਕੰਮ ਕਰਨ ਦੀ ਬਜਾਏ ਸੈਕੂਲਰਿਜ਼ਮ ਦੇ ਉੱਤੇ ਅਸੀਂ ਪਾਰਟੀਆਂ ਬਣਾ ਲਈਆਂ, ਸੈਕੂਲਰਿਜ਼ਮ ਦੇ ਬੇਸ ਦੇ ਉੱਤੇ ਅਸੀਂ ਲੋਕਾਂ ਨੂੰ ਰਿਜ਼ਰਵੇਸ਼ਨ ਦੇਣੀ ਸ਼ੁਰੂ ਕਰਤੀ। ਜਿਹੜੀ ਸੈਕੂਲਰਿਜ਼ਮ ਹੈ, ਸੈਕੂਲਰਿਜ਼ਮ ਦਾ ਮਤਲਬ ਇਹ ਹੈ ਵੀ ਸਾਰੇ ਧਰਮ ਬਰਾਬਰ ਨੇ, ਫਿਰ ਸੈਕੂਲਰਿਜ਼ਮ ਬੇਸ 'ਤੇ ਤੁਸੀਂ ਰਿਜ਼ਰਵੇਸ਼ਨ ਕਿਉਂ ਦੇ ਰਹੇ ਹੋ? ਤੁਸੀਂ ਰਿਜ਼ਰਵੇਸ਼ਨ ਦਾ ਜੇ ਆਧਾਰ ਬਣਾਉਣਾ ਹੈ, ਉਹਨੂੰ ਤੁਸੀਂ ਆਪਣਾ ਲੋਕਾਂ ਦਾ ਮਤਲਬ ਇਕਨੋਮਿਕ ਬੇਸਿਸ ਕਿਉਂ ਨਹੀਂ ਆਧਾਰ ਬਣਾ ਰਹੇ? ਜਿਹੜੇ ਬੰਦੇ ਗਰੀਬ ਨੇ ਉਹਨਾਂ ਨੂੰ ਰਿਜ਼ਰਵੇਸ਼ਨ ਦੇਵੋ, ਜਿਹੜੇ ਬੰਦੇ ਕੋਈ ਫਿਕਸਡ ਇਨਕਮ ਤੋਂ ਘੱਟ ਇਨਕਮ ਲੈ ਰਹੇ ਨੇ ਉਹਨਾਂ ਨੂੰ ਰਿਜ਼ਰਵੇਸ਼ਨ ਦੇਵੋ। ਜਿਹੜੀ ਸੈਕੂਲਰਿਜ਼ਮ ਦਾ ਮਤਲਬ ਇਹ ਨਹੀਂ ਵੀ ਤੁਸੀਂ ਇੱਕ ਵਿਸ਼ੇਸ਼ ਜਾਤ ਨੂੰ, ਵਿਸ਼ੇਸ਼ ਧਰਮ ਨੂੰ ਤੁਸੀਂ ਰਿਜ਼ਰਵੇਸ਼ਨ ਦੇਵੋ, ਇਹ ਗੱਲ ਗਲਤ ਹੈ। ਦੇਖੋ ਦੂਸਰੀ ਗੱਲ ਮੈਂ ਤੁਹਾਨੂੰ ਸੈਕੂਲਰਿਜ਼ਮ ਦੇ ਵਿੱਚ ਰਿਜ਼ਰਵੇਸ਼ਨ ਦੇ ਵਿੱਚ ਗੱਲ ਤੁਹਾਨੂੰ ਯਾਦ ਕਰਾਉਣੀ ਚਾਹੁੰਦਾ ਵੀ ਸੈਕੂਲਰਿਜ਼ਮ ਦੇ ਮੁਤਾਬਕ ਜਿਹੜੀ ਰਿਜ਼ਰਵੇਸ਼ਨ ਦਿੱਤੀ ਹੋਈ ਹੈ ਇਹਨਾਂ ਨੇ, ਉਹ ਹਰੇਕ ਡਿਪਾਰਟਮੈਂਟ ਦੇ ਵਿੱਚ ਦਿੱਤੀ ਹੋਈ ਹੈ, ਪਰ ਇੱਕ ਐਰੋਨੋਟੀਕਲ ਇੰਜੀਨੀਅਰਿੰਗ ਡਿਪਾਰਟਮੈਂਟ ਹੈ ਉਹਦੇ 'ਚ ਨਹੀਂ ਦਿੱਤੀ ਹੋਈ। ਦੇਖੋ ਕਿੰਨਾ ਸੈਂਸਿਟਿਵ ਡਿਪਾਰਟਮੈਂਟ ਹੈ ਮੈਡੀਕਲ ਸਾਇੰਸ ਦਾ, ਉਹਦੇ ਵਿੱਚ ਰਿਜ਼ਰਵੇਸ਼ਨ ਦਿੱਤੀ ਹੋਈ ਹੈ। ਤਾਂ ਦਿੱਤੀ ਹੋਈ ਹੈ ਕਿਉਂਕਿ ਸਾਡੇ ਲੀਡਰਾਂ ਨੂੰ ਪਤਾ ਹੈ ਵੀ ਇਹਨਾਂ ਡਾਕਟਰਸ ਤੋਂ ਅਸੀਂ ਆਪਰੇਟ ਨਹੀਂ ਕਰਾਉਣਾ, ਅਸੀਂ ਆਪਰੇਸ਼ਨ ਨਹੀਂ ਕਰਾਉਣੇ, ਸਾਡੇ ਕਿਸੇ ਘਰ ਦੇ ਨੇ ਨਹੀਂ ਕਰਾਉਣੇ, ਸਾਡੇ ਕਿਸੇ ਰਿਸ਼ਤੇਦਾਰ ਨਹੀਂ ਕਰਾਉਣੇ, ਇਹ ਰਿਜ਼ਰਵੇਸ਼ਨ ਦੇ ਦਿਓ ਇਹਨਾਂ ਨੂੰ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੜਨਾ। ਜੇ ਇਹ ਮਾਰਨਗੇ ਤਾਂ ਆਮ ਲੋਕਾਂ ਦੇ ਬੰਦਿਆਂ ਨੂੰ ਮਾਰਨਗੇ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰਨਗੇ, ਆਮ ਲੋਕਾਂ ਨੂੰ ਮਾਰਨਗੇ, ਕੋਈ ਫਰਕ ਨਹੀਂ ਪੈਣਾ। ਜੇ ਆਮ ਲੋਕ ਮਰ ਵੀ ਜਾਣਗੇ ਕੁਛ ਥੋੜ੍ਹੇ ਜਿਹੇ, ਤਾਂ ਐਡੀ ਵੱਡੀ ਆਬਾਦੀ ਨੂੰ ਕੋਈ ਫਰਕ ਨਹੀਂ ਪੈਣਾ। ਐਰੋਨੋਟੀਕਲ ਇੰਜੀਨੀਅਰਿੰਗ ਦੇ ਵਿੱਚ ਰਿਜ਼ਰਵੇਸ਼ਨ ਇਹਨਾਂ ਨੇ ਕਿਉਂ ਨਹੀਂ ਦਿੱਤੀ ਹੋਈ? ਇਹਨਾਂ ਨੂੰ ਕਹੋ ਸਾਡੇ ਲੀਡਰਾਂ ਨੂੰ ਐਰੋਨੋਟੀਕਲ ਇੰਜੀਨੀਅਰਿੰਗ ਦੇ ਵਿੱਚ ਵੀ ਰਿਜ਼ਰਵੇਸ਼ਨ ਦੇਣ। ਉਹ ਇਹਨਾਂ ਨੇ ਤਾਂ ਨਹੀਂ ਦਿੱਤੀ ਹੋਈ ਕਿਉਂਕਿ ਉਹ ਜਿਹੜੇ ਜਹਾਜ਼ ਜਾਂ ਚੈੱਕ ਕਰਨੇ ਨੇ ਜਾਂ ਹੈਲੀਕਾਪਟਰ ਚੈੱਕ ਕਰਨੇ ਨੇ ਉਹਨਾਂ ਦੇ ਵਿੱਚ ਸਫ਼ਰ ਇਹਨਾਂ ਨੇ ਕਰਨਾ ਹੈ। ਜੇ ਉਹ ਰਿਜ਼ਰਵੇਸ਼ਨ ਵਾਲੇ ਸਟੂਡੈਂਟਸ ਚੈੱਕ ਕਰਨਗੇ, ਇਹਨਾਂ ਨੂੰ ਇਹ ਵਹਿਮ ਹੈ ਵੀ ਉਹਨਾਂ ਨੂੰ ਇੰਨੀ ਸਮਝ ਨਹੀਂ ਹੁੰਦੀ ਅਤੇ ਅਸੀਂ ਥੱਲੇ ਆਤਿਸ਼ਬਾਜ਼ੀ ਆਮਗਨ ਥੱਲੇ ਡਿੱਗਾਂਗੇ, ਅਸੀਂ ਮਰਾਂਗੇ। ਇਸ ਕਰਕੇ ਹਿੰਦੁਸਤਾਨ ਦੇ ਵਿੱਚ ਇੱਕੋ ਡਿਪਾਰਟਮੈਂਟ ਰੱਖਿਆ ਹੋਇਆ ਸਾਡੇ ਲੀਡਰਾਂ ਨੇ ਰਲ ਕੇ ਵੀ ਐਰੋਨੋਟੀਕਲ ਇੰਜੀਨੀਅਰਿੰਗ ਦੇ ਵਿੱਚ ਰਿਜ਼ਰਵੇਸ਼ਨ ਨਹੀਂ ਦਿੱਤੀ ਹੋਈ। ਜਿਹੜਾ ਮੈਂ ਪਹਿਲਾਂ ਕਹਿ ਚੁੱਕਿਆ ਵੀ ਇੰਨਾ ਸੈਂਸਿਟਿਵ ਡਿਪਾਰਟਮੈਂਟ ਹੈ ਇੱਕ ਮੈਡੀਕਲ ਸਾਇੰਸ ਦਾ, ਡਾਕਟਰਸ ਦਾ, ਉਹਦੇ 'ਚ ਰਿਜ਼ਰਵੇਸ਼ਨ ਦਿੱਤੀ ਹੋਈ ਹੈ, ਠੀਕ ਹੈ ਨਾ। ਦੂਸਰਾ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਸੰਵਿਧਾਨ ਦੇ ਵਿੱਚ ਵਰਡ ਲਿਖਿਆ ਡੈਮੋਕ੍ਰੇਸੀ। ਡੈਮੋਕ੍ਰੇਸੀ ਦਾ ਮਤਲਬ ਹੁੰਦਾ ਵੀ ਜੇ 51% ਲੋਕ 49% 'ਤੇ ਰਾਜ ਕਰਨ, ਇਹ ਡੈਮੋਕ੍ਰੇਸੀ ਹੈ। ਪਰ ਸਾਡੇ ਕੀ ਹੁੰਦਾ? ਸਾਡੇ ਹਿੰਦੁਸਤਾਨ 'ਚ ਇਹ ਹੁੰਦਾ ਵੀ 28% ਲੋਕ 72% 'ਤੇ ਰਾਜ ਕਰ ਰਹੇ ਨੇ, ਅਤੇ ਉਹਦਾ ਨਤੀਜਾ ਇਹ ਹੋ ਰਿਹਾ ਵੀ ਹਿੰਦੁਸਤਾਨ ਦਿਨ ਬ ਦਿਨ ਥੱਲੇ ਨੂੰ ਜਾ ਰਿਹਾ ਉੱਪਰ ਜਾਣ ਦੀ ਬਜਾਏ, ਠੀਕ ਹੈ ਨਾ। ਤੀਜਾ ਇੱਕ ਸਾਡੇ ਸੰਵਿਧਾਨ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਵਧੀਆ ਲਿਖਿਆ ਕਿ ਇਕੁਐਲਿਟੀ ਬਿਫੋਰ ਲਾ। ਇਕੁਐਲਿਟੀ ਬਿਫੋਰ ਲਾ ਦਾ ਮਤਲਬ ਇਹ ਹੈ ਵੀ ਸਾਰੇ ਲੋਕ, ਚਾਹੇ ਉਹ ਵੱਡੇ ਤੋਂ ਵੱਡਾ ਚਾਹੇ ਛੋਟੇ ਤੋਂ ਛੋਟਾ, ਜਿਹੜਾ ਕਾਨੂੰਨ ਹੈ ਹਿੰਦੁਸਤਾਨ ਦਾ ਉਹਦੇ ਬਰਾਬਰ ਨੇ, ਉਹਦੇ ਵਿੱਚ ਬਰਾਬਰ ਨੇ ਸਾਰੇ। ਪਰ ਆਪਾਂ ਦੇਖ ਰਹੇ ਹਾਂ ਦਿਨ ਬ ਦਿਨ ਹਿੰਦੁਸਤਾਨ ਦੇ ਕਾਨੂੰਨ 'ਚ ਕੀ ਹੋ ਰਿਹਾ। ਹਿੰਦੁਸਤਾਨ ਦੇ ਕਾਨੂੰਨ 'ਚ ਇਹ ਹੋ ਰਿਹਾ ਵੀ ਜੇ ਤਾਂ ਇੱਕ ਆਮ ਆਦਮੀ 5-7 ਲੱਖ ਰੁਪਏ ਦੀ ਹੇਰਾ ਫੇਰੀ ਕਰ ਲਵੇ, ਗਬਨ ਕਰ ਲਵੇ, ਤਾਂ ਉਹਦੀ ਜ਼ਮਾਨਤ ਨਹੀਂ ਹੁੰਦੀ। ਸਾਡੇ ਜੱਜ ਇਹ ਕਹਿ ਦਿੰਦੇ ਨੇ, ਮੈਂ ਇੱਕ ਵਕੀਲ ਹਾਂ 42-43 ਸਾਲ ਤੋਂ, ਸਾਡੇ ਜੱਜ ਜਦ ਉਹਦੀ ਜ਼ਮਾਨਤ ਲਈ ਅਪਲਾਈ ਕਰੀਦਾ ਨਾ, ਸਾਡੇ ਜੱਜ ਇਹ ਕਹਿੰਦੇ ਨੇ ਵੀ ਇਹ ਤਾਂ ਬਹੁਤ ਵੱਡਾ ਗਬਨ ਹੋ ਗਿਆ, 5-7-10 ਲੱਖ ਦੀ ਜ਼ਮਾਨਤ ਨਹੀਂ ਲੈਣੀ ਯਾਰ। ਦੂਜੇ ਪਾਸੇ ਜਦੋਂ ਸਾਡੇ ਲੀਡਰ ਨੇ, ਸਾਡੇ MP ਨੇ, ਸਾਡੇ ਜਾਂ ਮਿਨਿਸਟਰ ਨੇ, ਜਾਂ ਸਾਡੇ ਸੈਂਟਰ ਦੇ ਮਿਨਿਸਟਰ ਨੇ, ਸਟੇਟਸ ਦੇ ਮਿਨਿਸਟਰ ਨੇ, ਉਹ ਕਰੋੜਾਂ ਰੁਪਏ ਦਾ ਗਬਨ ਕਰਦੇ ਨੇ, ਤਾਂ ਉਹਨਾਂ ਨੂੰ ਐਂਟੀਸਪੇਟਰੀ ਬੇਲ ਦਿੰਦੇ ਨੇ, ਉਹਨਾਂ ਨੂੰ ਅਰੈਸਟ ਕਰਨ ਤੋਂ ਪਹਿਲਾਂ ਹੀ ਬੇਲ ਦੇ ਦਿੱਤੀ ਜਾਂਦੀ ਹੈ, ਠੀਕ ਹੈ ਨਾ। ਔਰ ਉਹ ਜੇ ਕੋਈ ਆਮ ਆਦਮੀ ਗਬਨ ਕਰਦਾ ਤਾਂ ਉਹਨੂੰ ਮਤਲਬ ਸੂਰਜ ਛਿਪਣ ਤੋਂ ਬਾਅਦ ਸਾਡਾ ਕਾਨੂੰਨ ਹੈ ਵੀ ਕਿਸੇ ਨੂੰ ਉਹਦੇ ਘਰ 'ਚ ਜਾ ਕੇ ਅਰੈਸਟ ਨਹੀਂ ਕੀਤਾ ਜਾ ਸਕਦਾ। ਪਰ ਜੇ ਆਮ ਆਦਮੀ ਨੇ ਮਤਲਬ ਕੀਤਾ ਹੋਇਆ ਕੋਈ ਗੁਨਾਹ, ਤਾਂ ਉਹਨੂੰ ਕੰਧਾਂ ਟੱਪ ਕੇ ਵੀ ਨਾ ਰਾਤ ਨੂੰ ਉਹਦੇ ਘਰ 'ਚ ਜਾ ਕੇ ਉਹਨੂੰ ਅਰੈਸਟ ਕਰ ਲੈਂਦੇ ਨੇ। ਜੇ ਕਿਸੇ ਮਿਨਿਸਟਰ ਨੇ ਕੀਤਾ ਹੁੰਦਾ ਤਾਂ ਸਾਡੇ ਜਿਹੜੇ IO ਨੇ, ਇਨਵੈਸਟੀਗੇਟਿੰਗ ਆਫੀਸਰਸ ਨੇ, ਉਹ ਮਿਨਿਸਟਰਾਂ ਨੂੰ ਫੋਨ ਕਰਦੇ ਨੇ ਵੀ ਸਰ ਤੁਹਾਡੀ ਨਾ ਅਸੀਂ ਇਨਵੈਸਟੀਗੇਸ਼ਨ ਕਰਨ ਆਉਣਾ, ਦੱਸੋ ਕਿਹੜੀ ਤਰੀਕ ਨੂੰ ਕਿੰਨੇ ਵਜੇ ਆਈਏ।
ਇਹ ਤੁਸੀਂ ਸਮਝਦੇ ਹੋ ਵੀ ਇਕੁਐਲਿਟੀ ਬਿਫੋਰ ਲਾ ਹੈ। ਦੇਖੋ ਦੋ ਚੀਜ਼ਾਂ, ਡੈਮੋਕ੍ਰੇਸੀ ਅਤੇ ਜਿਹੜਾ ਇਹ ਸੈਕੂਲਰਿਜ਼ਮ, ਇਹ ਤਾਂ ਸਾਡੇ ਲੀਡਰਾਂ ਨੇ ਖਰਾਬ ਕਰਤੀਆਂ। ਜਿਹੜੀ ਇਕੁਐਲਿਟੀ ਬਿਫੋਰ ਲਾ ਹੈ ਉਹ ਸਾਡੇ ਜਿਹੜੇ ਕਰਪਟ ਅਤੇ ਝੋਲੀ ਚੱਕ ਜੱਜ ਨੇ ਉਹਨਾਂ ਨੇ ਖਰਾਬ ਕਰਤੇ। ਇਹ ਤਿੰਨੇ ਵਹਿਣੇ ਜਿਹੜੇ ਸਾਡੇ ਭੀਮ ਰਾਓ ਅੰਬੇਦਕਰ ਜੀ ਨੇ ਕੰਸਟੀਟਿਊਸ਼ਨ ਦੇ ਵਿੱਚ ਲਿਖੇ ਨੇ ਤਿੰਨੇ ਅੱਖਰ, ਉਹ ਸਾਡੇ ਤਿੰਨੇ ਕਰਪਟ ਜੱਜਾਂ ਨੇ ਜਾਂ ਕਰਪਟ ਲੀਡਰਾਂ ਨੇ ਬਰਬਾਦ ਕਰਤੇ। ਜੇ ਇਹ ਤਿੰਨੇ ਅੱਖਰ ਇਨ ਲੈਟਰ ਐਂਡ ਸਪਿਰਿਟ ਹਿੰਦੁਸਤਾਨ 'ਚ ਲਾਗੂ ਹੋ ਜਾਣ ਤਾਂ ਹਿੰਦੁਸਤਾਨ ਦੇ ਲੋਕਾਂ ਦੀਆਂ 90% ਪ੍ਰੋਬਲਮ ਨੇ ਜਿਹੜੀਆਂ ਖਤਮ ਹੋ ਜਾਣਗੀਆਂ। ਪਰ ਇਹ ਤਿੰਨੇ ਜਿਹੜੇ ਤੁਹਾਡੇ ਅੱਖਰ ਨੇ ਨਾ ਸਾਡੇ ਕੰਸਟੀਟਿਊਸ਼ਨ ਦੇ ਵਿੱਚ, ਇਹ ਸਾਡੇ ਕਰਪਟ ਲੀਡਰ ਅਤੇ ਮੈਂ ਫਿਰ ਕਹਿ ਰਿਹਾ ਸਾਡੇ ਕਰਪਟ ਜੱਜ, ਇਹ ਲਾਗੂ ਨਹੀਂ ਹੋਣ ਦੇ ਰਹੇ। ਹੁਣ ਅਸੀਂ ਜਦ ਵੀ ਇਲੈਕਸ਼ਨ ਹੁੰਦੀ ਹੈ, ਹਰ ਇਲੈਕਸ਼ਨ ਦੇ ਵਿੱਚ ਅਸੀਂ ਜਿਹੜੀਆਂ ਵੋਟਾਂ ਪਾਉਣੀਆਂ ਨਾ, ਅਸੀਂ ਵੋਟਾਂ ਉਹਨਾਂ ਬੰਦਿਆਂ ਨੂੰ ਪਾਉਣੀਆਂ ਵੀ ਸਾਡੇ ਜਿਹੜੇ ਬੰਦਿਆਂ ਨੂੰ ਸਾਡੇ ਲੀਡਰ, ਇੱਕ ਇੱਕ ਲੀਡਰ, ਇੱਕ ਇੱਕ ਮਤਲਬ ਗੈਂਗਸਟਰ, ਮੈਂ ਗੈਂਗਸਟਰ ਕਹੂੰਗਾ ਇਹਨਾਂ ਨੂੰ ਕਿਉਂਕਿ ਜਿੱਥੇ ਤੱਕ ਹਿੰਦੁਸਤਾਨ ਨੂੰ ਲੈ ਗਏ ਨੇ ਨਾ ਗੈਂਗਸਟਰ ਨੇ, ਇੱਕ ਇੱਕ ਗੈਂਗਸਟਰ 100 ਆਪਣੇ MLA ਨੂੰ ਚੁਣਦਾ ਜਾਂ ਆਪਣੇ MPਾਂ ਨੂੰ ਚੁਣਦਾ, ਉਹਨਾਂ ਨੂੰ ਅਸੀਂ ਵੋਟਾਂ ਪਾਉਣੇ ਆ, ਉਹ ਸਾਰੇ ਰਲ ਕੇ ਫਿਰ ਹਿੰਦੁਸਤਾਨ ਨੂੰ ਲੁੱਟਦੇ ਨੇ। ਹੋਰ ਉਹਨਾਂ ਨੂੰ ਕੋਈ ਕੰਮ ਨਹੀਂ ਗਾ, ਹਿੰਦੁਸਤਾਨ 'ਚੋਂ ਕੋਈ ਪੋਲਿਸੀ ਨਹੀਂ ਬਣਾਉਂਦੇ, ਹਿੰਦੁਸਤਾਨ 'ਚੋਂ ਕੋਈ ਇਹੋ ਜਿਹਾ ਵਧੀਆ ਕਾਨੂੰਨ ਨਹੀਂ ਬਣਾਉਂਦੇ। ਜਿਹੜੇ ਉਹ ਕਾਨੂੰਨ ਬਣਾਉਂਦੇ ਨੇ ਉਹਨਾਂ ਨੂੰ ਪਤਾ ਵੀ ਹਰੇਕ ਕਾਨੂੰਨ ਦੇ ਵਿੱਚ ਅਸੀਂ ਇੱਕ ਚੋਰ ਮੋਰੀ ਜ਼ਰੂਰ ਰੱਖਣੀ ਹੈ ਤਾਂ ਕਿ ਫਸਲਾਂ ਤਾਂ ਕੱਲ੍ਹ ਉਹਨਾਂ ਨੂੰ ਪਤਾ ਵੀ ਅਸੀਂ ਹੋਈ ਹਾਂ ਵੀ ਤਾਂ ਕਿ ਅਸੀਂ ਉਹਦੇ 'ਚੋਂ ਨਿਕਲ ਸਕੀਏ। ਹਿੰਦੁਸਤਾਨ 'ਚ ਕੋਈ ਵੀ ਇਹੋ ਜਿਹਾ ਕਾਨੂੰਨ ਨਹੀਂ ਬਣਿਆ ਹੋਇਆ ਜਿਹਦੇ ਵਿੱਚ, ਜਿਹਦੇ ਬਾਰੇ ਦੇ ਵਿੱਚ ਹਿੰਦੁਸਤਾਨ ਦਾ ਆਮ ਬੰਦਾ ਕਹਿ ਦੇਵੇ ਵੀ ਜੇ ਆਹ ਗੱਲ ਹੋਈ ਹੈ ਤਾਂ ਇੰਨੀ ਸਜ਼ਾ ਹੋਊਗੀ, ਇਹੋ ਜਿਹਾ ਕੋਈ ਵੀ ਕਾਨੂੰਨ ਨਹੀਂ। ਅੱਛਾ ਵਰਿੰਦਰ ਖਾਰਾ ਜੀ, ਆਪਾਂ ਤਾਂ ਚਲੋ ਆਮ ਜਿਹੜੀ ਜਨਤਾ ਹੈਗੀ ਵੋਟ ਪਾਉਂਦੀ ਹੈਗੀ MP ਨੂੰ, MLA ਨੂੰ, ਪਰ ਆਪਣੇ ਜਿਹੜੇ ਇਲੈਕਸ਼ਨ ਜਿਹੜੇ ਇੱਥੇ ਹੋ ਰਹੇ ਕੋਰਟ ਦੇ ਵਿੱਚ, ਸਾਰੇ 3000 ਦਾ ਵਕੀਲ ਜਿਹੜਾ ਹੈਗਾ ਆਪਣਾ ਗ੍ਰੈਜੂਏਟ ਹੈਗਾ ਵਾ ਅਤੇ ਪੋਸਟ ਗ੍ਰੈਜੂਏਟ ਵੀ LLM ਕੀਤੀ ਗਈਆਂ ਨੇ, ਅਤੇ ਉਹ ਕੀ ਸੋਚ ਕੇ ਯਾਨੀ ਕਿ ਵੋਟਿੰਗ ਕਰਦੇ ਕਿ ਵੋਟਿੰਗ ਕਰਨੀ ਨਹੀਂ ਆਉਂਦੀ ਸਾਨੂੰ, ਜਾਂ ਇਹ 'ਚ ਥੋੜ੍ਹਾ ਦੱਸੋ ਆਪਣੇ ਜਿਹੜੇ ਇਲੈਕਸ਼ਨ ਜਿਹੜੇ ਪੜ੍ਹੇ ਲਿਖੇ ਲੋਕਾਂ ਦਾ, ਪਾਣ ਪੜ੍ਹੇ ਨੂੰ ਛੱਡੋ, ਉਹ ਤਾਂ ਦਾਰੂ ਦੀ ਬੋਤਲ ਲੈ ਕੇ ਜਾਂ ਵਿਕ ਜਾਂਦੇ ਨੇ, ਜਾਂ ਫਿਰ ਸਾਡਾ ਜੇ ਇਹ MLA ਨੇ ਕੰਮ ਕਰਾਇਆ ਸੀਗਾ, ਸਾਡਾ ਚਾਚਾ ਇਹਦੇ ਨਾਲ ਜੁੜਿਆ ਵੀ ਜੇ ਹੈ, ਬਹੁਤ ਸਾਰੀ ਰਿਸ਼ਤੇਦਾਰੀਆਂ ਨਿਕਲ ਜਾਂਦੀਆਂ ਨੇ, ਆਹ ਵਕੀਲਾਂ ਦਾ ਦੱਸੋ ਥੋੜ੍ਹਾ ਜਿਹਾ ਤੁਸੀਂ। ਦੇਖੋ ਗੱਲ ਇਹ ਹੈ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਜਿਹੜੇ ਅਨਪੜ੍ਹ ਲੋਕ ਨੇ ਉਹ ਦਾਰੂ ਦੀ ਬੋਤਲ ਲੈ ਕੇ ਵਿਕ ਜਾਂਦੇ ਨੇ ਜਾਂ ਕੁਛ ਹੋਰ ਚੀਜ਼ ਲੈ ਕੇ ਵਿਕ ਜਾਂਦੇ ਨੇ, ਠੀਕ ਹੈ ਨਾ, ਇਹ ਤੁਸੀਂ ਮਤਲਬ ਨਾ ਉਹਨਾਂ ਲੋਕਾਂ ਦੀ ਇਹ ਗੱਲ ਕਹਿ ਕੇ ਬੇਇੱਜ਼ਤੀ ਕਰ ਰਹੇ ਹੋ। ਅੱਛਾ ਜੀ, ਹਾਂ, ਉਹਦਾ ਕਾਰਨ ਇਹ ਹੈ ਵੀ ਜਿਹੜੇ ਸਾਡੇ ਵਕੀਲ ਨੇ ਨਾ ਉਹ ਨੰਬਰ ਇੱਕ ਤਾਂ, ਮੈਂ ਵੀ ਵਕੀਲ ਹਾਂ, ਨੰਬਰ ਇੱਕ ਤਾਂ ਅਸੀਂ ਕਲੇਮ ਕਰਦੇ ਹਾਂ ਆਪਣੇ ਆਪ ਨੂੰ ਵੀ ਅਸੀਂ ਕਰੀਮ ਆਫ ਦੀ ਸੁਸਾਇਟੀ ਹਾਂ, ਅਸੀਂ ਸਾਰੇ ਕਹਿੰਦੇ ਹਾਂ ਵੀ ਅਸੀਂ ਸੁਸਾਇਟੀ ਦੇ ਵਿੱਚ ਸਾਡਾ ਦਰਜਾ ਸਭ ਤੋਂ ਉੱਪਰ ਹੈ। ਨੰਬਰ 2, ਅਸੀਂ ਡਬਲ ਗ੍ਰੈਜੂਏਟ, ਅਸੀਂ ਅਨਪੜ੍ਹ ਨਹੀਂ ਗੇ, ਡਬਲ ਗ੍ਰੈਜੂਏਟ ਹੈ। ਪਰ ਹੁਣ ਤੁਸੀਂ ਸ਼੍ਰੀ ਪਾਲ ਜੀ ਇਹ ਦੇਖੋ ਵੀ ਆਪਣੇ ਆਹ ਇਲੈਕਸ਼ਨਾਂ ਦਾ ਮਾਹੌਲ ਚੱਲ ਰਿਹਾ ਵੀ ਇਹ 'ਚ ਜਿੰਨੇ ਵੀ ਕੈਂਡੀਡੇਟ ਖੜ੍ਹੇ ਨੇ ਉਹ ਸਾਰੀ ਪਾਰਟੀਆਂ ਕਰ ਰਹੇ ਨੇ ਔਰ ਸਾਰੇ ਵਕੀਲ ਉਹਨਾਂ ਪਾਰਟੀਆਂ ਦੇ ਵਿੱਚ ਜਾ ਰਹੇ ਨੇ ਵੀ ਜੇ ਅਸੀਂ ਮਤਲਬ ਇਹ ਕਹਿ ਰਹੇ ਹਾਂ ਵੀ ਇੱਕ ਅਨਪੜ੍ਹ ਬੰਦਾ ਸ਼ਰਾਬ ਦੀ ਬੋਤਲ ਲੈ ਕੇ ਜਾਂ ਕੋਈ ਹੋਰ ਲਾਲਚ ਨਾਲ ਵੋਟ ਪਾ ਰਿਹਾ ਵੀ ਜੇ ਅਸੀਂ ਨਹੀਂ ਪਾ ਰਹੇ ਤਾਂ ਫਿਰ ਅਸੀਂ ਪਾਰਟੀਆਂ 'ਚ ਕਿਉਂ ਜਾ ਰਹੇ ਹਾਂ, ਜੇ ਅਸੀਂ ਨਹੀਂ ਪਾ ਰਹੇ ਤਾਂ ਕੈਂਡੀਡੇਟ ਪਾਰਟੀਆਂ ਕਿਉਂ ਕਰ ਰਹੇ ਨੇ? ਤੁਹਾਡੇ ਸਾਹਮਣੇ ਹੀ ਨਹੀਂ ਹੈ ਵੀ ਜਿਹੜੇ ਪ੍ਰੈਜੀਡੈਂਟ ਦੀ ਇਲੈਕਸ਼ਨ ਲੜ ਰਿਹਾ ਹੈ ਉਹ 20-25 ਲੱਖ ਰੁਪਇਆ ਖਰਚ ਦਿੰਦਾ, ਜਿਹੜਾ ਸੈਕਟਰੀ ਦੀ ਇਲੈਕਸ਼ਨ ਲੜ ਰਿਹਾ ਉਹ 15-20 ਲੱਖ ਰੁਪਇਆ ਖਰਚ ਦਿੰਦਾ। ਵੀ ਜੇ ਯਾਰ ਅਸੀਂ ਇੱਕ ਕਰੀਮ ਆਫ ਦੀ ਸੁਸਾਇਟੀ ਆਪਣੇ ਆਪ ਨੂੰ ਕਲੇਮ ਕਰ ਰਹੇ ਹਾਂ ਤਾਂ ਸਾਨੂੰ ਆਪ ਵੀ ਚਾਹੀਦਾ ਕਿ ਸੁਸਾਇਟੀ ਦੇ ਅੱਗੇ ਅਸੀਂ ਇੱਕ ਉਦਾਹਰਣ ਪੇਸ਼ ਕਰੀਏ। ਸਾਡੀਆਂ ਇਲੈਕਸ਼ਨਾਂ ਫ੍ਰੀ ਹੋਣੀਆਂ ਚਾਹੀਦੀਆਂ ਨੇ, ਸਾਡੀਆਂ ਇਲੈਕਸ਼ਨ ਦੇ ਵਿੱਚ ਕੋਈ ਵੀ ਐਕਸਪੈਂਡੀਚਰ ਨਹੀਂ ਹੋਣਾ ਚਾਹੀਦਾ। ਮੈਨੂੰ ਅਫਸੋਸ ਹੁੰਦਾ ਜਦ ਮੈਂ ਦੇਖਦਾ ਹੁੰਦਾ ਕਿ ਵਕੀਲ ਵੱਡੀਆਂ ਵੱਡੀਆਂ ਪਾਰਟੀਆਂ ਕਰਦੇ ਨੇ, ਹੋਟਲਾਂ 'ਚ ਜਾ ਕੇ ਪਾਰਟੀਆਂ ਕਰਦੇ ਨੇ, ਮਹਿੰਗੇ ਮਹਿੰਗੇ ਹੋਟਲਾਂ 'ਚ ਜਾ ਕੇ ਪਾਰਟੀਆਂ ਕਰਦੇ ਨੇ ਔਰ ਉੱਥੇ ਮਹਿੰਗੀਆਂ ਮਹਿੰਗੀਆਂ ਵਿਸਕੀ ਸਰਵ ਕੀਤੀਆਂ ਜਾਂਦੀਆਂ ਨੇ, ਹਰ ਤਰ੍ਹਾਂ ਦਾ ਮਤਲਬ ਨੌਨ ਵੈਜ ਸਰਵ ਕੀਤਾ ਜਾਂਦਾ। ਅਤੇ ਫਿਰ ਮੈਨੂੰ ਐਂ ਦੱਸੋ ਵੀ ਜੇ ਵਕੀਲ ਅਤੇ ਇੱਕ ਅਨਪੜ੍ਹ ਬੰਦੇ 'ਚ ਫਿਰ ਕੀ ਫਰਕ ਰਹਿ ਜਾਂਦਾ? ਯਾਨੀ ਤੁਸੀਂ ਯਾਨੀ ਕੰਮ ਖਤਮ ਹੀ ਕਰਤਾ ਕਿ ਅਕਲ ਕਿਸੇ ਨੂੰ ਅਜੇ ਨਹੀਂ ਹੈਗੀ? ਮੇਰੇ ਸਾਹਮਣੇ ਬੈਠਣਾ ਗਰੇਵਾਲ ਜੀ ਬੈਠੇ ਨੇ, ਗਰੇਵਾਲ ਜੀ ਤੁਸੀਂ ਗੱਲਾਂ ਸੁਣੀਆਂ ਇਹਨਾਂ ਦੀਆਂ। ਦੇਖੋ ਗੱਲ ਇੰਦਰਾ ਕਾਕੇ ਤੋਂ ਥੋੜ੍ਹਾ ਇੰਦਰਾ ਵਕੀਲ, ਤੁਸੀਂ ਵੀ ਦੇਖੋ ਕੋਰਟ 'ਚ ਆਏ ਹੈਗੇ, ਤੁਸੀਂ ਵੀ ਆਪਣਾ ਨਾਗਰਿਕ ਹੋ, ਸਿਟੀਜਨ ਹੋ ਲੁਧਿਆਣੇ ਦੇ ਵਿੱਚ। ਤੁਹਾਡੇ ਦਾਦਾ ਜੀ ਜਿਹੜੇ ਸੀਗੇ ਉਹ ਵੀ ਆਪਣਾ ਡਾਕਟਰ ਸੀਗੇ, ਤੁਹਾਡੇ ਫਾਦਰ ਸਾਹਿਬ ਵੀ ਡਾਕਟਰ ਸੀ, ਤੁਸੀਂ ਵੀ ਇੱਕ ਅਲੀਟ ਕਲਾਸ ਦੇ ਨਾਲ ਪੜ੍ਹੇ ਲਿਖੇ ਹੋ, ਗਰੇਵਾਲ ਹੋ ਤੁਸੀਂ, ਉਹਨੇ ਕਿਹਾ ਸੀਗੇ ਅਸੀਂ ਵੀ ਇੱਕ ਮਾਨੀਆਂ ਕਲਾਸ ਨਾਲ ਹੀ ਬਿਲੋਂਗ ਕਰਦੇ ਹਾਂ, ਅਸੀਂ ਵੀ ਯਾਨੀ ਕਿ ਸੋਚ ਸਮਝ ਕੇ ਜੋ ਪੈਸਾ ਖਰਚ ਕਰਦੇ ਹਾਂ ਜਾਂ ਕਾਰੋਬਾਰ ਕਰਦੇ ਹੈਗੇ ਹਾਂ। ਹੁਣ ਆਪਣਾ ਜਿਹੜੇ ਆਪਣਾ ਖਾਰਾ ਸਾਹਿਬ ਨੇ ਗੱਲਾਂ ਕੀਤੀਆਂ ਵਰਿੰਦਰ ਜੀ ਨੇ, ਅਤੇ ਇਹ 'ਚ ਕਿੰਨੀ ਕੁ ਸੱਚਾਈ ਹੈਗੀ ਹੈ ਤੁਸੀਂ ਦੱਸੋ, ਬਹੁਤ ਦੁਨੀਆ ਦੇਖਿਆ ਤੁਸੀਂ ਵੀ। ਦੇਖੋ ਖਾਰਾ ਸਾਹਿਬ ਦੇ ਆਪਣੇ ਅਸੂਲ ਹੈ, ਇਹ ਰੱਬ ਨੂੰ ਵੀ ਮੰਨਦੇ ਹੈ ਅਤੇ ਗਰੀਬਾਂ ਲਈ, ਅਨਿਆਏ ਲਈ, ਅਨਿਆਏ ਜਿਨ੍ਹਾਂ ਨਾਲ ਹੁੰਦਾ ਉਹਨਾਂ ਲਈ ਪੂਰਾ ਕਰਦੇ ਆ।
जिस करके जेड़ा किसे ना तक्का करदा अन्याय नहीं हुंदा उन्हां दे प्रति इन्हां नूं दुख प्रगटावा हुंदा जो कचहरियां दे विच हो रहा जां इत्थे इलैक्शन हुण होण जा रही है जां हुंदी रही है उहदे बारे भी इन्हां ने चानना पाता क्योंकि मैं पंजाबी च गल करदा हुंदा जेड़ा लुच्चा ओह जेड़ा उच्चा ओह लुच्चा सब तो उच्चा शरीफ आदमी दी अजकल ईमानदार दी नरम आदमी दी बुकत है नहीं एक होर हुंदा चोर चक्का चौधरी गुंडी रन प्रधान तुसीं इही देख लो हुण मैं कहना नहीं चाहुंदा भी अगला कहिंदा भी इह रेत माफिया कोई चिट्टा माफिया कोई अपना भूमि माफिया ने सारे जुड़े है उन्होंने पहले ही आपदे इंतजाम करे होंगे है भी इलैक्शन आँदी इलैक्शन तो 6 महीने पहला आपदे जो प्लॉट जा कि ले आ पैसा लैके डंप कर लेंगे जो जो फिर खुर उन्होंने उत्ते लाई जाते हैं फिर जो बनते हैं फिर कमाते हैं ये चीज़ आ चुकी है ये लोगों जान अपना उठन की लड़ है एक जड़ा किसानी अंदोलन हूँ कामयाब होया क्यों होया क्योंकि 32 यूनियन किसान तो पंजाब एक ऐसा हैगा जिन्हें हमेशा हिंदुस्तान के नाल किसी भी विदेशी ने लड़ाई करी है या कोई धक्का करे तो पंजाबी पहला मूहरे होके लड़े है देश की आज़ादी के नुकसान सारे ना ज़्यादा पंजाबियों का होया 12.5 करोड़ उधर पंजाब लेंदे रह गया 2.5 करोड़ इतने 2.5 करोड़ चो भी पंजाबियों का हिमाचल बन गया हरियाणा बन गया कितने आ गया एवें जो कुछ जो पाकिस्तान ईस्ट बनया सी उहदे बंगलादेश नूं वंडिया गया ये हिंदुस्तान की पॉलिसी है जिहड़ी पॉलिटिशन की जिहड़ी 1947 दे विचों ही पैदा होके आई है अंग्रेज़ां दे राज नालों हुण महंगाई रिश्वतखोरी बेड़ा गर्क कर गई है ये हिंदुस्तान देश दे हालात ऐसे हो गए ने क्योंकि एक रिश्वत हैगी है जिहड़ी इहनूं कंगाल दे उत्ते लिया रही है ते बेईमानी अच्छा जी अपनी एजुकेशन का दोष आ अपने समाज का दोष आ जां नेता लोगों को समझ नहीं दे रहे वोट पाउण वेले लोगों दिमाग क्यों जाने के जिद्दां हुण वादे करदे प्रोमिस मैन कहिंदे प्रोमिस जो कितने वादे करते लाइटां लवाती हैं सड़कां बनातियां इदां दे प्रोमिस करदे आ तुहानूं बिजली सस्ती देती तुहानूं राशन देता ये सब प्रोमिस कहिड़ी चीज़ है कि साडे लोग ने साडी सरकार हैगी है कित्थों सारा हिसाब किताब लगा रहे हैं जिहड़े प्रोमिस देखो ये एक तरह का लॉलीपॉप दिखा दिखा के ले जाती है लोगों नूं जागण दी लोड़ है एजुकेशन का बहुत वड्डा हत्थ है पिंडां दे विच सरकारी स्कूलों के अगे एजुकेशन टॉप दी हुंदी सी महाराजा रणजीत सिंह दे टाइम उदों उन्हें शर्त रखी सी मंदिर मस्जिद गुरद्वारा चर्च वो बनाउणगे जिहड़े पहलां स्कूल खोलणगे पहलां फिर उत्थे वो बनेगा वो एजुकेशन दे विच सारे अपना वर्ल्ड दे विच संसार च सारे ना उत्ते सी उदों एक उर्दू दा मुस्लिम होया सी उन्हें कैदे शुरू करे स्कूलों वाले जितों एजुकेशन सिरे दी आई पहले स्कूल तुसी देख लो अपने खालसा स्कूल आर्य समाज स्कूल सनातन धर्म तकरीबन ये होया कहिंदे सी जिहड़े पुराने चलते सी और एजुकेशन दा टॉप दी सी संस्कृत हुंदी सी ज्ञानी हुंदी इंग्लिश भी उर्दू भी सारी लेकिन हुण दसो अपनी विरासत दे विच ओह कित्थे गई है अंग्रेज़ां ने आए इत्थे राज करना शुरू करिया ते उन्होंने आपदा एक व्यापार दे तौर दे उत्ते इत्थे आके काम शुरू करिया ते फिर उन्होंने आपदा राज करिया उन्हां दे विच ये आया भी पहला जो शुरू च आया बंगाल तो पंजाब कन्नी नूं आए आ भी इत्थे अपने व्यापार लई की करिया जाए तो उन्होंने विचों पिछलियां ने दस्सिया भी पहला तुसीं इत्थे जिहड़ी आ लैंग्वेज जां एजुकेशन आ इन्हां दी बंद करो आपदी वधाओ इंग्लिश दा उत्थों शुरू होया सी उहदे करके हुण अपने देख लो इंग्लिश रेलवे लाइन भी इन्होंने बचाई रेलवे लाइन बचाई अपना डिस्ट्रिक्ट कोर्ट भी इन्होंने बनाए सिविल हॉस्पिटल भी इन्होंने बनाए
ਤੇ ਐਡਮਿਨਿਸਟ੍ਰੇਸ਼ਨ ਜਿਹੜੀ ਡੀਸੀ ਵਗੈਰਾ ਸਾਰੇ ਅੰਗਰੇਜ਼ਾਂ ਨੇ ਕੀਤੇ ਹੈਗੇ। ਬਿਜਲੀ ਵੀ ਅੰਗਰੇਜ਼ ਲੈ ਕੇ ਆਏ, ਬਿਜਲੀ ਆਈ ਹੈ ਇੱਥੇ ਪੰਜਾਬ 'ਚ, ਨਹਿਰਾਂ ਕੱਢੀਆਂ ਜਿਹੜੀਆਂ ਸਾਰੀਆਂ ਇਹਨਾਂ ਨੇ ਬਣਾਈਆਂ ਸੀ, ਸਾਰਾ ਸਰਹੰਦ ਵੀ ਹੋਰ ਵੀ ਹੈ। ਇਹਨਾਂ ਨੇ ਐਜੂਕੇਸ਼ਨ ਬਣਾਈ ਸਾਰੀ, ਐਜੂਕੇਸ਼ਨ ਸੀਗੀ ਉਦੋਂ ਟੋਪ 'ਤੇ ਸੀ ਇਹ, ਲੇਕਿਨ ਮਹਾਰਾਜਾ ਰਣਜੀਤ ਸਿੰਘ ਤੋਂ ਚੱਲੀ ਆਈ ਹੈ ਇਹ। ਲੇਕਿਨ ਹੁਣ ਆ ਕੇ ਜਿਹੜਾ ਹੈਗਾ ਆਜ਼ਾਦੀ ਤੋਂ ਬਾਅਦ ਚਰਚ ਵਗੈਰਾ ਦੇ ਵਿੱਚ ਇਹਨਾਂ ਨੇ ਵੈਟੀਕਨ ਜਾਂ ਆਪਣਾ ਸਿਗਰਟ ਆਰਟ ਸਕੂਲ ਜਾਂ ਇਹ ਹੈ ਉਹ ਸ਼ੁਰੂ ਕਰੇ, ਉਹਦੇ ਨਾਲ ਇਹਨਾਂ ਨੇ ਧਰਮ ਦਾ ਵੀ ਕਰਿਆ। ਇਹ ਅੰਗਰੇਜ਼ਾਂ ਦਾ ਬਾਹਰੋਂ ਆਉਂਦਾ ਸੀ, ਲੇਕਿਨ ਹੁਣ ਆ ਕੇ ਜਿਹੜਾ ਹੈਗਾ ਸਕੂਲਾਂ ਦਾ ਕੰਮ, ਬੜੇ ਬੜੇ ਜਿਵੇਂ ਕਾਰਖਾਨੇ ਲਾਉਂਦੇ ਆ ਸਰਮਾਏਦਾਰ, ਇਵੇਂ ਜੀ ਕੁਝ ਬੜੇ ਬੜੇ ਮੰਤਰੀਆਂ ਦੇ ਬੜੇ ਬੜੇ ਬੰਦਿਆਂ ਦੇ ਸਕੂਲ ਹੈਗੇ ਆ, ਉਹ ਇੱਕ ਤਰ੍ਹਾਂ ਦਾ ਬਿਜ਼ਨਸ ਦਾ ਹੈਗਾ ਜਿਹੜੇ ਕਿ ਪ੍ਰਾਈਵੇਟ ਹੈ, ਚੰਗਾ ਪੈਸਾ ਫੀਸਾਂ ਦਾ ਲੈਂਦੇ ਆ, ਚੰਗੀ ਠੀਕ ਹੈ ਪੜ੍ਹਾਈ ਵੀ ਦਿੰਦੇ ਆ। ਲੇਕਿਨ ਸਰਕਾਰੀ ਸਕੂਲਾਂ ਨੂੰ ਇਹਨਾਂ ਨੇ ਅੱਖੋਂ ਓਹਲਾ ਕਰਕੇ ਬੇੜਾ ਗਰਕ ਕਰਤਾ, ਅਤੇ ਜਿੰਨੀ ਦੇਰ ਐਜੂਕੇਸ਼ਨ ਗਰੀਬ ਬੰਦੇ ਨੂੰ, ਗਰੀਬ ਜਨਤਾ ਨੂੰ ਨਹੀਂ ਦਿੱਤੀ ਜਾਂਦੀ, ਓਨੀ ਦੇਰ ਇਹ ਚੀਜ਼ ਦਾ ਖਾਤਮਾ ਨਹੀਂ ਹੋ ਸਕਦਾ, ਰਿਸ਼ਵਤਖੋਰੀ ਅਤੇ ਜਿਹੜਾ ਉੱਤੇ ਨੇਰਗਰਦੀ ਚੱਲ ਰਹੀ ਹੈ। ਹਾਂਜੀ, ਇਹਦੇ ਨਾਲ ਹੋਰ ਵੀ ਕਈ ਫੈਕਟਰ ਧਾਰੀਵਾਲ ਜੀ ਇੱਥੇ ਜਿਹਨਾਂ ਨੇ ਬਤਾਇਆ ਕਿ ਦੱਸਿਆ ਕਿ ਅੱਜ ਸਾਡਾ ਜਿਹੜਾ ਪੰਜਾਬ ਹੈਗਾ ਵਾ ਹੇਠਾਂ ਨੂੰ ਜਾ ਰਿਹਾ ਹੈਗਾ ਵਾ। ਇੱਕ ਤਾਂ ਅਸੀਂ ਲਹਿੰਦਾ ਪੰਜਾਬ ਛੱਡਿਆ ਦਾ, ਉੱਥੇ ਜਿਹੜਾ ਪਾਕਿਸਤਾਨ ਦੇ ਵੀ ਸੀਗਾ, ਜਿਹੜਾ ਚੜ੍ਹਦਾ ਪੰਜਾਬ ਸੀਗਾ, ਅੱਜ ਇਹਦਾ ਵੀ ਯਾਨੀ ਕਿ ਲਹਿੰਦੇ ਵੱਕਣੀ ਹਾਲ ਹੋ ਗਿਆ ਹੈਗਾ ਵਾ। ਚਲੋ ਹੁਣ ਵੋਟਾਂ ਪੈਣੀਆਂ ਨੇ, ਦੋ ਕੁ ਮਹੀਨੇ ਬਾਅਦ ਦੇਖਦੇ ਹਾਂ ਕੀ ਬਣਦਾ ਹੈਗਾ, ਲੇਕਿਨ ਜਿਹੜੀਆਂ ਸਾਡੇ ਕੋਰਟ ਦੀਆਂ ਵੋਟਾਂ ਨੇ ਉਹ ਕੱਲ੍ਹ ਨੂੰ ਪੈ ਜਾਣੀਆਂ, ਲਹਿੰਦਾ ਅਤੇ ਚੜ੍ਹਦਾ ਇੱਥੇ ਪਤਾ ਲੱਗ ਜਾਣਾ ਵੀ ਸਾਡੇ ਲੋਕਾਂ ਨੂੰ ਜਾਂ ਵਕੀਲਾਂ ਨੂੰ ਕਿੰਨੀ ਕੁ ਸਮਝ ਹੈਗੀ ਆ। ਧੰਨਵਾਦ।